कि वो आए यार राती गोलियां मार के चल गए, पांच छह उन्होंने गोलियां मारियां तो दो मैंने मिले आ। कारण यही चार पाँच दिन पहले कोई इन्हों पैसे मामले में मेरे को इन्हों बहस हुई तो उ कारण लैके बस इधर आए हैं। पहले भी कहें इन्होंने जाके पैना चिट्टे चिट्टे उन्होंने रुमाल बन्ने मूँह दते तो मार के गोलियां भजे आ जाके मोटरसाइकिल। परिवारिक मेंबर ने भज के बचाई अपनी जान, पैसों के लैण देन लैके चलिया गोलियां। पुलिस अधिकारिया ने मौके ते पहुंच के की मामले की जांच शुरू, दोषियों की तस्वीर सीसीटीवी कैमरे च हुई कैद। अमृतसर शहर च लैंड आर्डर दे हालात बद तो बदतर हुंदे जा रहे ने। माड़े अंसर शरेआम गोलियां चला रहे ने अते वारदातां नूं अंजाम दे रहे ने। उन्हां नूं कानून दा कोई डर नहीं रहा। आम आदमी डर दे माहौल च जिंदगी जीण नूं मजबूर ने। इन्हां लोकां दे हत्थां च हथियार कित्थों आ रहे ने? कौन दे रहा है इन्हां दे हत्थां च हथियार? इंसान दी जिंदगी दी कोई कीमत नहीं रही। दस दिए कि बीती रात नूं गोलियां चलण दा मामला सामने आया है। पुलिस चौंकी खासा दे अधीन आउंदे छिरटा नारायणगढ़ स्थित इलाका हमीदपुरा कलोनी विखे देर रात 11:30 बजे दे करीब गोलियां चलन दी खबर सामने आई है। जानकारी दिंदिया मनजीत कौर पत्नी चरणजीत सिंह वासी हमीदपुरा कलोनी ने दस्सिया कि बीती रात मोटरसाइकिल सवार तीन व्यक्तियों वालों उन्होंने जानों मारन की नीयत के नाल उन्होंने गोलियां चलाईया गई। गोलियां की आवाज़ सुनद्या ही मनजीत कौर और परिवारिक मैंबरों वालों अंदर वड़ के अपनी जान बचाई गई। उक्त हमलावरों वालों उन्होंने घर के गेट से तीन गोलियां चलाईया गई ने। इन्हां दोषियों की तस्वीर सीसीटीवी कैमरे के भी कैद हो गई है। सीसीटीवी मुंह बन्ने तीन मोटरसाइकिल सवार दिखाई दे रहे हैं। इस दे नाल ही परिवारिक मैंबरां दा कहना है कि पुलिस वल्लों कोई भी कार्रवाई नहीं की जा रही। असीं पुलिस नूं शिकायत दर्ज करवाई है पर साडी कोई सुनवाई नहीं हुई। सो इस मामले संबंधी गलबात करदिआं पीड़ित परिवारिक मैंबरां ने अग्गे होर की कुछ कहा, आओ सुणदे हां। मतलब की नाम तुहाडा जी? मेरा नाम मनजीत कौर है जी। कितने इलाके दे रहण वाले? हमीदपुरा कलोनी। की गल होई मतलब जी? ਭਾਜੀ ਗੱਲ ਦਾ ਤੇ ਮੈਨੂੰ ਪਤਾ ਨਹੀਂ ਆ, ਬਾਹਰ ਹੀ ਕੋਈ ਬੇਟਿਆਂ ਨਾਲ ਹੋਈ ਹੋਏਗੀ ਤੇ ਮੈਂ ਕਹਿ ਨਹੀਂ ਸਕਦੀ, ਕਿਉਂਕਿ ਕੋਈ ਬੇਟੇ ਘਰ ਕਰ ਨਹੀਂ ਦੱਸਦੇ ਮਾਂ ਪਿਓ ਨੂੰ। ਇਸ ਕਰਕੇ ਉਹ ਆਏ ਆ ਰਾਤੀ ਗੋਲੀਆਂ ਮਾਰ ਕੇ ਚਲ ਗਏ, ਪੰਜ ਛੇ ਉਹਨਾਂ ਨੇ ਗੋਲੀਆਂ ਮਾਰੀਆਂ ਤੇ ਦੋ ਮੈਨੂੰ ਮਿਲੇ ਆ। ਕੌਣ ਸੀ? ਪਤਾ ਨਹੀਂ ਲੱਗਦਾ, ਮੂੰਹ ਲਪੇਟਿਆ ਸੀ ਇਹਨਾਂ ਨੇ। ਇਹਨਾਂ ਬੇਟੀਆਂ ਨੇ ਆਣ ਕੇ ਮੈਨੂੰ ਦੱਸਿਆ, ਮੰਮੀ ਆਂਟੀ ਤੁਹਾਡੇ ਗੋਲੀਆਂ ਚੱਲੀਆਂ, ਤੁਸੀਂ ਬਾਹਰ ਕਿਉਂ ਨਹੀਂ ਨਿਕਲੇ? ਜਦ ਮੈਂ ਗੇਟ ਖੋਲ੍ਹ ਕੇ ਦੇਖਿਆ ਸਾਡਾ ਮੁਹੱਲੇ ਵਾਲਾ ਕੋਈ ਨਹੀਂ ਆਇਆ ਬਾਹਰ, ਅਸੀਂ ਇਕੱਲੀਆਂ ਸੀ ਅਤੇ ਇਹ ਬੇਟੀ ਆਈ ਭੱਜੀ, ਇਹ ਮੇਰੇ ਨਾਲ ਹੀ ਰਹੀ ਹੈ। ਕਿੰਨੇ ਬੰਦੇ? ਹਾਂਜੀ ਇਹ ਤਿੰਨ ਬੱਚੇ, पुलिस ने कोई कारवाई नहीं जी की हजे। हां जी हां जी हां जी, अहीं राती भी गए हुण भी गए, साडी कोई नहीं सुनवाई नहीं की। हुण पुलिस इहो कहण आई भी तुसीं थाणे आओ, अहीं तुहाडी सुनवाई करदे आ। हुण अगलिआं ने करनी करनी है साडी सुनवाई। ਮੰਗ ਕਰਦੇ ਸਾਨੂੰ ਇਨਸਾਫ ਚਾਹੀਦਾ। ਕੱਲ ਨੂੰ ਮੇਰੇ ਬੇਟਿਆਂ ਨੂੰ ਬਾਹਰੋਂ ਕਿਤੇ ਸੱਟ ਪੇਟ ਕੋਈ ਲੱਗਦੀ ਮੈਂ ਇਹਨਾਂ ਦਾ ਹੀ ਨਾਂ ਲਾਵਾਂਗੀ। ਕੋਈ ਗਲੀ ਸੀਸੀਟੀਵੀ ਕੈਮਰੇ ਵਗੈਰਾ ਲੱਗੇ ਤੁਹਾਡੇ? ਹਾਂਜੀ ਹਾਂਜੀ। ਉਹ ਚਾਹੇ ਇਹ ਬੰਦੇ? ਹਾਂਜੀ ਆਏ ਆ। ਗਾਂ ਵੀ ਖਤਰਾ ਇਹਨਾਂ ਬੰਦੇ? ਹਾਂਜੀ ਗਾਂ ਵੀ ਖਤਰਾ ਆ। ਲੱਕੀ ਮੇਰਾ ਨਾਮ, ਕਿਹੜੇ ਇਲਾਕੇ ਰਹਿਣ ਵਾਲੇ? ਹਮੀਦਪੁਰ ਨਾਰਾਇਣਗੜ੍ਹ। ਕੀ ਗੱਲ ਹੋਈ ਭਾਜੀ? ਗੱਲ ਕੁਛ ਨਹੀਂ ਭਾਜੀ, 3-4 ਦਿਨ ਪਹਿਲਾਂ ਵੀ ਥੋੜ੍ਹੀ ਜਿਹੀ ਮੇਰੀ ਬਹਿਸ ਹੋਈ ਸੀ ਬਿੱਲਾ ਅਤੇ ਬੰਟੀ ਨਾਲ, ਅਤੇ ਉਹ ਬਹਿਸ ਦੇ ਉੱਪਰ ਉਸ ਤੋਂ ਬਾਅਦ ਅਸੀਂ ਖਾਸੇ ਬੈਠੇ ਸੀ, ਅਤੇ ਖਾਸੇ ਬਹਿ ਕੇ ਇੱਕ ਚੱਕਰ ਨੇ ਮਤਲਬ ਮੁੰਡੇ ਨੇ ਉੱਧਰ ਲਾਇਆ ਸਾਡੇ ਵੱਲ, ਉੱਧਰ ਕੰਫਰਮ ਕਰਕੇ ਉਸ ਤੋਂ ਬਾਅਦ ਇਹ ਘਰ ਆਏ ਆ। ਘਰ ਬੂਹੇ ਦੇ ਵਿੱਚ ਗੋਲੀਆਂ ਚਲਾ ਕੇ ਬੂਹੇ ਨੂੰ ਮਾਰ ਕੇ ਤੁਹਾਡੇ ਸਾਹਮਣੇ ਗੋਲੀਆਂ ਇੱਥੇ ਵੱਜੀਆਂ ਹੋਈਆਂ, ਅਤੇ ਉਸ ਤੋਂ ਬਾਅਦ ਤਾਂ ਉਹਨੂੰ ਫਾਇਰ ਕਰਕੇ ਗਏ, ਫਿਰ ਮੋੜ ਦੇ ਉੱਤੇ ਅਗਲੇ ਬੰਨੇ ਜਾ ਕੇ ਮੋਟਰ ਜਾ ਕੇ ਨਾ ਫਿਰ ਚਲਾਈਆਂ ਹੋਈਆਂ। ਕੀ ਕਾਰਨ? ਕੀ ਕਾਰਨ? ਇਹੋ ਜਿਹੇ 4-5 ਦਿਨ ਪਹਿਲਾਂ ਕੋਈ ਇਹਨਾਂ ਦੇ ਪੈਸੇ ਦੇ ਮਾਮਲੇ ਵਿੱਚ ਮੇਰੇ ਕੋਲ ਇਹਨਾਂ ਦਾ ਬਹਿਸ ਹੋਈ ਸੀ, ਅਤੇ ਉਹੀ ਕਾਰਨ ਲੈ ਕੇ ਬਸ ਇੱਧਰ ਨੂੰ ਆਏ ਹਾਂ। ਪਹਿਲਾਂ ਵੀ ਕਹਿੰਦੇ ਸੀ ਵੀ ਇਹਨਾਂ ਨੂੰ ਜਾ ਕੇ ਪੈਣਾ ਆਪਾਂ, ਅਤੇ ਉਹ ਚਲੋ ਆਪਾਂ ਇਹਨਾਂ ਨੂੰ ਮਿਲੇ ਮਿਲੇ ਨਹੀਂ ਕਿਤੇ ਵੀ, ਅਤੇ ਹੁਣ ਇਹ ਅੱਜ ਰਾਤੀ 11:30 ਵਜੇ ਸਿੱਧਾ ਘਰ ਹੀ ਆ ਗਏ। ਪੈਸੇ ਤੁਸੀਂ ਲੈਣੇ ਸੀ ਕਿ ਦੇਣੇ? ਨਹੀਂ ਨਹੀਂ ਪੈਸੇ ਦੇਣੇ ਹੀ ਇਹਨਾਂ ਦਾ, ਮੈਂ 1500 ਇਹਨਾਂ ਦੇਣਾ ਸੀ ਮੈਂ, ਉਸੇ ਮਾਮਲੇ ਵਿੱਚ ਬਸ ਇਹਨਾਂ ਦਾ ਬਹਿਸ ਹੋਈ। ਹਾਂਜੀ 4-5 ਦਿਨ ਹੋ ਹੀ ਗਏ ਵੀਰ ਜੀ। ਪੁਲਿਸ ਨੇ ਕੁਛ ਵੀ ਨਹੀਂ ਕੀਤੀ ਹਾਲੇ ਤੱਕ, ਆਪਾਂ ਹੁਣੇ ਗਏ ਸੀ ਚੌਂਕੀ ਹੋ ਕੇ ਆਏ ਸੀ, ਉਹਦੇ ਆਪਣੇ ਮੋਬਾਈਲ ਨਾਲ ਹੀ ਲੱਗੇ ਹੋਏ ਸੀ, ਉਹਨਾਂ ਨੇ ਕੋਈ ਗੱਲਬਾਤ ਨਹੀਂ ਸਾਨੂੰ ਕੀਤੀ, ਕਹਿੰਦੇ ਪਹਿਲਾਂ ਘਰਿੰਡੇ ਜਾਓ ਤੁਸੀਂ, ਉੱਧਰੋਂ ਹੋ ਗਿਆ ਉਹ, ਬਸ ਉੱਧਰੋਂ ਹੋ ਗਏ ਬੱਚੋ ਹੀ ਘਰੇ ਆ ਗਏ। ਸਿੱਧੂ ਸਾਹਮਣੇ ਆਈ? ਹਾਂਜੀ ਉਹ ਵੇਖਣ ਲੱਗੇ ਜਾ ਕੇ ਹੁਣ।
पूरी कारवाई हो जो है जो मर्जी जाके जो मर्जी घरे जाके पै सकते ਉੱਥੇ ਦੂਜੇ ਪਾਸੇ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ। ਪੀੜਤ ਮਨਜੀਤ ਕੌਰ ਦੇ ਬਿਆਨਾਂ ਦੇ ਆਧਾਰ ਤੇ ਉਕਤ ਹਮਲਾਵਰਾਂ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ। ਕਿਹਾ ਜਾ ਰਿਹਾ ਹੈ ਕਿ ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਨੇ ਅਤੇ ਦੋਸ਼ੀਆਂ ਦੇ ਘਰ ਛਾਪੇਮਾਰੀ ਵੀ ਕੀਤੀ ਜਾ ਰਹੀ ਹੈ। ਜਲਦ ਹੀ ਦੋਸ਼ੀਆਂ ਨੂੰ ਕਾਬੂ ਕਰ ਲਿਆ ਜਾਵੇਗਾ। ਠੀਕ ਹੈ, ਇਹਨਾਂ ਦੀ ਦਰਖਾਸਤ ਲਿਖੀ, ਕਦੀ ਆਉਂਦੇ ਕਿ ਨੰਬਰ ਲਾ ਦਿਓ, ਕਦੀ ਆਉਂਦੇ ਫੋਟੋ ਆਪਣਾ ਬੂਠਾ ਲਵਾ, ਮੋਹਰ ਲਾ ਦਿਓ ਸਾਨੂੰ। ਕੀ ਕਹਿੰਦੇ ਹੋਇਆ ਕੀ ਆ? ਹੋਇਆ ਅਸਲ 'ਚ ਇਹਨਾਂ ਜਿਹੜਾ ਦੱਸਿਆ ਕਿ ਸਾਡੇ ਬੂਹੇ ਨੂੰ ਗੋਲੀਆਂ ਮਾਰੀਆਂ ਅਤੇ ਮੋਟਰਸਾਈਕਲ 'ਤੇ ਆਏ ਸੀ ਇੱਕ ਕੀ ਬਿੱਲਾ ਦੇ ਇੱਕ ਬੰਟੀ, ਇਹ ਲਿਖਾਇਆ ਕਿਹੜੇ ਇਲਾਕੇ 'ਚ? ਮੀਤਪੁਰੇ। ਹੁਣ ਕੀ ਤੁਸੀਂ ਵੇਖਿਆ ਮੌਕੇ 'ਤੇ, ਕੀ ਵੇਖਿਆ ਜੀ? ਮੌਕੇ 'ਤੇ ਵੇਖਿਆ ਕਿ ਬੂਹੇ ਨੂੰ ਗੋਲੀਆਂ ਵੱਜੀਆਂ ਅਤੇ ਜੋ ਕਾਰਵਾਈ ਬਣਦੀ ਉਹ ਕੋਈ ਬਰਾਮਦ ਹੋਵੇ ਖੋਲ ਵਗੈਰਾ? ਖੋਲ ਇਹਨਾਂ ਦੇ ਕੋਲ ਹੀ ਆ, ਖੋਲ ਰਾਤੀ ਇਹਨਾਂ ਦਿੱਤੇ ਨਹੀਂ ਸਾਨੂੰ, ਇਹਨਾਂ ਕੋਲ ਮੰਗਦੇ ਰਹਿੰਦਾ ਅਸੀਂ ਦੇਣੇ ਹੀ ਨਹੀਂ ਆ। ਇਹਨਾਂ ਫੜ ਦਿੱਤਾ ਕਹਿੰਦੇ ਸਾਨੂੰ ਦੇਣ ਨੂੰ ਖੋਲ, ਪਰ ਕਹਿੰਦੇ ਅਸੀਂ ਰਾਤੀ ਗਏ ਪਰ ਕੋਈ ਪੁਲਿਸਾਂ ਤੁਰਿਆ ਖੋਲ ਲਾ ਲੈ ਗਏ। ਮੇਰੀ ਗੱਲ ਸੁਣੋ, ਪੁਲਿਸ ਵਾਲਿਆਂ ਦਰਖਾਸਤ ਅਸੀਂ ਦਰਖਾਸਤ ਲਿਖੀ ਆ, ਸਾਰਾ ਕੁਝ ਲਿਖਿਆ, ਉੱਥੇ ਮੈਂ ਨਾਲ ਇਹਨਾਂ ਦੇ ਆਇਆ। ਠੀਕ ਹੈ, ਨਾਲ ਇਹ ਧੱਕੇ ਨਾਲ ਲੈ ਕੇ ਆਏ, ਸਿਰ ਵੀ ਗਏ, ਸਿਰੇ ਮੋਬਾਈਲ ਲੱਗੇ, ਅੱਜ ਕਹਿੰਦੇ ਸਾਹਿਬ ਨਹਾਉਣ ਡੇ ਨੇ ਬਾਅਦ ਚੋਂ ਮੋਬਾਈਲ ਸਵੇਰੇ ਅਸੀਂ ਰੇਡ ਕਰਨ ਗਏ ਉਹਨਾਂ ਦੇ ਘਰੇ। ਹੁਣ ਕੀ ਕਾਰਵਾਈ ਕਰੋਗੇ? ਹੁਣ ਇਹਨਾਂ ਦੇ ਜੋ ਵੀ ਕਾਰਵਾਈ ਬਣਦੀ ਆ ਪਰਚਾ ਦੇਵਾਂਗੇ। ਠੀਕ ਹੋਣੀ, ਪਤਾ ਲੱਗਾ ਜੀ ਉਹ ਕੌਣ ਨੇ ਫੜੇ ਉਹਨਾਂ ਨੂੰ ਰੇਡ ਕੀਤੀ ਜਾ ਰਹੀ। ਉਹਨਾਂ ਦੇ ਘਰ ਰੇਡ ਕੀਤੀ ਆ। ਠੀਕ ਆ, ਘਰ ਨਹੀਂ ਮਿਲੇ, ਹੁਣ ਫਿਰ ਉਹਨਾਂ ਦੇ ਰੇਡ ਕਰਾਂਗੇ, ਉਹਨਾਂ ਦਾ ਕੋਈ ਜੀ ਫੜ ਕੇ ਲਿਆਵਾਂਗੇ ਤਾਂ ਉਹਨੂੰ ਦੱਸਣਗੇ ਕਿੱਥੇ ਗਏ ਕਿੱਥੇ ਨਹੀਂ। ਏਵਨ ਮੀਡੀਆ ਲਈ ਅੰਮ੍ਰਿਤਸਰ ਤੋਂ ਧਰਮਵੀਰ ਗਿੱਲ ਦੀ ਖਾਸ ਰਿਪੋਰਟ।